स्टूडेंट्स हूँ आप कैश वाउचर्स और नॉन कैश वाउचर्स डिटेल दे विच पढ़ते हैं। कैश वाउचर्स की होंगे है? कैश वाउचर एक डॉक्यूमेंट्री प्रूफ होंगे कैश रिसीप्ट्स और कैश पेमेंट्स। ठीक है, कैश वाउचर दी आप दो टाइप्स पढ़नी है, डेबिट वाउचर और क्रेडिट वाउचर। पहला देखो डेबिट वाउचर की होंगे। डेबिट वाउचर उदो बनाया जाता है जो अपने को पेमेंट जाती है, आप जो कैश के पेमेंट्स कर दें, कैश पेमेंट्स होंगे जो उदो की बनता है डेबिट वाउचर। सपोज आप पेमेंट की आप गुड्स परचेज की होंगे उसकी पेमेंट की है, कोई भी एक्सपेंसिस पेड किए हैं, ठीक है, राइट, रेंट पेड करता, ठीक है, अगर एक्सपेंसिस पेड हो दैन अपने को पेमेंट चली गई ना, कैश चला गया। पेमेंट टू क्रेडिटर्स अपनी कोई लाइबिलिटी सी आप उन्होंने पेमेंट करती, ठीक है। हुण आप स्पैसीमन देखते हैं, डेबिट वाउचर का स्पैसीमन की है। देखो आपने मशीनरी परचेज की है किन्ने रुपए की, 20,000। अपने को आया है अपने को मशीनरी आई है, ठीक है, अपने को गया कि कैश गया, ठीक है, मशीनरी अपने को आई कैश गया। आप हूँ की बना रहे हैं डेबिट वाउचर। डेबिट वाउचर के फर्स्ट ऑफ ऑल की लिखा ऑर्गेनाइजेशन का नाम, सपोज राम एंड सन्स ऑर्गेनाइजेशन का नेम है, इतने आप वाउचर नंबर लिखा, डेट कदों ट्रांजैक्शन हुई है, अमाउंट लिखा, क्योंकि आप डेबिट वाउचर बना रहे हैं इसलिए आप इतने लिखा आप डेबिट किसनों कर रहे हैं, ठीक है। इतने आप टोटल अमाउंट लिख देंगे, इतने सिग्नेचर्स होंगे ऑथराइज परसन दे, और इधर सिग्नेचर ऑफ अकाउंटेंट। देखो अपने को कैश किस परपज ले गया, आप कैश किस ले गया, क्योंकि आपने मशीनरी परचेज की थी इसलिए आप डेबिट की कर देंगे, मशीनरी मशीनरी अकाउंट नू डेबिट कर देंगे, ठीक है। अमाउंट किन्ने दी, अमाउंट कितने आप किन्ने रुपए पे किए हैं, 20,000। टोटल किन्ना हो गया 20,000। देखो इतने वाउचर नंबर अपनी ये पहली ट्रांजैक्शन है इसलिए आप नंबर 1 पा देंगे वाउचर नंबर, डेट जो तो ट्रांजैक्शन हुई है, ठीक है। हुण अपना की रह गया सिग्नेचर, ऑथराइज परसन केड़ा हुंदा है, ओ परसन मतलब जेड़े कंसर्न डिपार्टमेंट तो, आप कंसर्न डिपार्टमेंट तो साइन करना, मतलब कि लाइक आप परचेज की है मशीनरी, आप परचेज डिपार्टमेंट तो पूछना कि एक्चुअल दे विच मशीनरी अपने को आ गई कि नहीं, ठीक है। इतने की होगी फिर परचेज डिपार्टमेंट के साइन, परचेज डिपार्टमेंट द्वारा साइन किए आएंगे, ठीक है। इधर अकाउंटेंट जो वाउचर्स बना रहे हैं वो अपने साइन कर दो, ठीक है। इस दे विच एक होर चीज़ होंगी, लेफ्ट हैंड साइड के उत्ते एक रेवन्यू स्टैंप लगती है, अगर अपनी ट्रांजैक्शन 5,000 तो उपर हो जाती है, जो भी आप पेमेंट आप 5,000 तो उपर कर दें दैन आप रेवन्यू स्टैंप बनानी पैंती है, ठीक है, रेवन्यू स्टैंप लगानी पैंती है। इस दे उत्ते जो परसन आप पेमेंट करते हैं
ਉਹ ਪਰਸਨ ਸਾਈਨ ਕਰ ਦਿੰਦਾ ਉਹ ਕੀ ਦੱਸਦਾ ਕਿ ਹਾਂ ਸਾਨੂੰ ਇੰਨੀ ਅਮਾਊਂਟ ਰਿਸੀਵ ਹੋ ਗਈ ਠੀਕ ਹੈ ਜਿੰਨੀ ਦੀ ਆਪਣੀ ਪੇਮੈਂਟ ਹੈ ਉਹ ਦੱਸ ਦਿੰਦਾ ਕਿੰਨੇ ਦੀ ਅਮਾਊਂਟ ਹੈ ਉਨੀ ਆਪਾਂ ਨੂੰ ਰਿਸੀਵ ਹੋ ਗਈ ਠੀਕ ਹੈ ਅਤੇ ਰੁਪਏ ਮੈਨਸ਼ਨ ਹੁੰਦੇ ਆ ਇੱਥੇ ਉਹ ਸਾਈਨ ਮਾਰ ਦਿੰਦਾ ਠੀਕ ਹੈ ਨੈਕਸਟ ਇਜ਼ ਕ੍ਰੈਡਿਟ ਵਾਊਚਰ ਕ੍ਰੈਡਿਟ ਵਾਊਚਰ ਕਿਸ ਲਈ ਬਣਦੇ ਆ ਜਦੋਂ ਆਪਾਂ ਨੂੰ ਕੈਸ਼ ਰਿਸੀਵ ਹੁੰਦਾ ਕੈਸ਼ ਕਦੋਂ ਕਦੋਂ ਰਿਸੀਵ ਹੁੰਦਾ ਜਦੋਂ ਆਪਾਂ ਕੁਛ ਵੀ ਸੇਲਸ ਕਰਦੇ ਹਾਂ ਗੁੱਡ ਸੇਲ ਕਰਦੇ ਹਾਂ ਠੀਕ ਹੈ ਉਦੋਂ ਆਪਾਂ ਨੂੰ ਕੈਸ਼ ਮਿਲ ਜਾਂਦਾ ਜਾਂ ਕੋਈ ਆਪਾਂ ਇਨਕਮ ਰਿਸੀਵ ਕੀਤੀ ਹੈ ਉਦੋਂ ਮਿਲ ਜਾਂਦੀ ਹੈ ਜਾਂ ਆਪਾਂ ਨੂੰ ਕੋਈ ਆਪਣੇ ਕੋਲ ਫਿਕਸ ਐਸਿਟ ਸੀ ਲਾਈਕ ਮਸ਼ੀਨਰੀ ਵਗੈਰਾ ਆਪਾਂ ਸੇਲ ਕਰਤੀ ਉਸ ਤੋਂ ਆਪਾਂ ਨੂੰ ਕੈਸ਼ ਰਿਸੀਵ ਹੋ ਜਾਂਦਾ ਅਗਰ ਕੋਈ ਆਪਾਂ ਨੇ ਇਨਵੈਸਟਮੈਂਟ ਸੀ ਆਪਾਂ ਉਹ ਬੇਸ ਸੀ ਉਸ ਤੋਂ ਆਪਾਂ ਨੂੰ ਕੈਸ਼ ਰਿਸੀਵ ਹੋ ਜਾਂਦਾ ਦੇਖੋ ਇਸ ਦਾ ਸਪੈਸੀਮਨ ਕੀ ਹੈ ਜਸਟ ਲਾਈਕ ਡੈਬਿਟ ਨੋਟ ਹੀ ਸੀਗਾ ਥੋੜ੍ਹੇ ਚੇਂਜਿਸ ਆ ਉਹ ਦੇਖਦੇ ਆਪਾਂ ਫਸਟ ਆਫ ਆਲ ਔਰਗਨਾਈਜੇਸ਼ਨ ਦਾ ਨੇਮ ਫਿਰ ਵਾਊਚਰ ਨੰਬਰ ਹੁਣ ਆਪਾਂ ਇੱਥੇ ਵਾਊਚ ਆਪਣੀ ਟ੍ਰਾਂਜੈਕਸ਼ਨ ਸੈਕਿੰਡ ਹੈ ਇਸ ਲਈ ਆਪਾਂ ਵਾਊਚਰ ਨੰਬਰ ਸੈਕਿੰਡ ਪਾਤਾ ਡੇਟ ਆਪਣੀ ਸੇਮ ਜਦੋਂ ਟ੍ਰਾਂਜੈਕਸ਼ਨ ਹੋਈ ਹੈ ਉਸ ਉਦੋਂ ਦੀ ਡੇਟ ਪਾਉਣੀ ਆਪਾਂ ਨੇ ਸਪੋਜ਼ ਕਰੋ ਹੁਣ ਆਪਾਂ ਨੂੰ ਕੈਸ਼ ਰਿਸੀਵ ਹੋਇਆ 20,000 ਦਾ ਕਿਉਂਕਿ ਆਪਾਂ ਮਸ਼ੀਨਰੀ ਵੇਚਤੀ ਕੈਸ਼ ਕਿਸ ਪਰਪਸ ਦੇ ਉੱਤੇ ਆਪਾਂ ਰਿਸੀਵ ਹੋਇਆ ਕਿਉਂਕਿ ਆਪਾਂ ਨੇ ਮਸ਼ੀਨਰੀ ਵੇਚਤੀ ਹੁਣ ਆਪਾਂ ਕ੍ਰੈਡਿਟ ਕੀ ਕਰ ਦਾਂਗੇ ਮਸ਼ੀਨਰੀ ਕਿਉਂਕਿ ਆਪਾਂ ਨੂੰ ਕੈਸ਼ ਰਿਸੀਵ ਹੋਇਆ ਕਿਸ ਪਰਪਸ ਲਈ ਕਿਉਂਕਿ ਆਪਾਂ ਮਸ਼ੀਨਰੀ ਵੇਚਤੀ ਉਵੇਂ ਅਮਾਊਂਟ ਪਾ ਦਾਂਗੇ ਟੋਟਲ ਇੱਥੇ ਅਕਾਊਂਟੈਂਟ ਦੇ ਸਿਗਨੇਚਰ ਇੱਥੇ ਸਿਗਨੇਚਰ ਓਫ ਅਥੋਰਾਈਜ਼ਡ ਪਰਸਨ ਠੀਕ ਹੈ ਇਹ ਸੀ ਆਪਣਾ ਕ੍ਰੈਡਿਟ ਵਾਊਚਰ ਨੈਸਟ ਐਂਡ ਨੋਨ ਕੈਸ਼ ਵਾਊਚਰਸ ਇਹਨਾਂ ਨੂੰ ਆਪਾਂ ਟ੍ਰਾਂਸਫਰ ਵਾਊਚਰਸ ਵੀ ਕਹਿ ਦਿੰਦੇ ਹਾਂ ਦੇਖੋ ਇਹ ਵਾਊਚਰਸ ਦੇ ਵਿੱਚ ਆਪਾਂ ਕਿਹੜੀਆਂ ਟ੍ਰਾਂਜੈਕਸ਼ਨਸ ਆਉਂਦੀਆਂ ਜਿਹੜੀਆਂ ਕਿ ਕ੍ਰੈਡਿਟ ਹੋਣ ਮਤਲਬ ਉਧਾਰ ਵਾਲੀਆਂ ਜਿਹਦੇ ਉੱਤੇ ਵਿੱਚ ਕੈਸ਼ ਪੇਮੈਂਟਸ ਨਹੀਂ ਹੁੰਦੀਆਂ ਕੈਸ਼ ਰਿਸਿਪਟਸ ਵੀ ਨਹੀਂ ਹੁੰਦੀਆਂ ਔਰ ਕੈਸ਼ ਪੇਮੈਂਟਸ ਵੀ ਨਹੀਂ ਹੁੰਦੀਆਂ ਸਪੋਜ਼ ਕਰੋ ਆਪਾਂ ਨੇ ਕ੍ਰੈਡਿਟ ਸੇਲ ਕਰਤੀ ਮਸ਼ੀਨਰੀ 20,000 ਦੀ ਪਲਕ ਨੂੰ ਠੀਕ ਹੈ ਆਪਣੇ ਕੋਲ ਕੀ ਚਲੀ ਗਈ ਮਸ਼ੀਨਰੀ ਆਪਾਂ ਕ੍ਰੈਡਿਟ ਵਾਊਚਰ ਪੜ੍ਹਿਆ ਸੀ ਉੱਥੇ ਆਪਾਂ ਜਦੋਂ ਆਪਾਂ ਨੂੰ ਕੈਸ਼ ਰਿਸੀਵ ਹੋ ਜਾਂਦਾ ਸੀ ਆਪਾਂ ਜਦੋਂ ਮਸ਼ੀਨਰੀ ਵੇਚੀ ਸੀ ਦੇਖੋ ਪਿਛਲੀ ਇਗਜ਼ਾਮਪਲ ਦੇਖੋ ਜਦੋਂ ਆਪਾਂ ਕੈਸ਼ ਰਿਸੀਵ ਹੋਇਆ ਸੀ ਮਸ਼ੀਨਰੀ ਵੇਚ ਕੇ ਠੀਕ ਹੈ ਤਾਂ ਆਪਾਂ ਮਸ਼ੀਨਰੀ ਨੂੰ ਕੀ ਕੀਤਾ ਸੀ ਕ੍ਰੈਡਿਟ ਠੀਕ ਹੈ ਹੁਣ ਆਪਾਂ ਨੂੰ ਕੈਸ਼ ਨਹੀਂ ਰਿਸੀਵ ਹੋਇਆ ਕੈਸ਼ ਦੀ ਜਗ੍ਹਾ ਆਪਾਂ ਨੂੰ ਕੀ ਹੈ ਆਪਾਂ ਕ੍ਰੈਡਿਟ 'ਤੇ ਵੇਚੀ ਹੈ ਆਪਣਾ ਡੈਟਰ ਬਣ ਗਿਆ ਆਪਾਂ ਇੱਥੇ ਪਰਸਨ ਦਾ ਨਾਮ ਪਾ ਦਾਂ ਕਿਉਂਕਿ ਇਹ ਡੈਟਰ ਹੈ ਆਪਾਂ ਨੇ ਇਸ ਪਰਸਨ ਤੋਂ ਰੁਪਏ ਲੈਣੇ ਹੋ ਗਏ ਠੀਕ ਹੈ ਇਹ ਕੀ ਆਪਣੀ ਨੋਨ ਕੈਸ਼ ਟ੍ਰਾਂਜੈਕਸ਼ਨ ਦੇਖੋ ਇਸਦੇ ਵਿੱਚ ਕੀ ਹੈ ਪਲਕ ਆਪਾਂ ਡੈਬਿਟ ਕਰਤੀ ਮਸ਼ੀਨਰੀ ਆਪਾਂ ਇੱਥੇ ਕ੍ਰੈਡਿਟ ਕਰ ਦਾਂਗੇ ਮਸ਼ੀਨਰੀ ਤਾਂ ਤੁਸੀਂ ਸਮਝ ਗਏ ਕਿਉਂਕਿ ਆਪਣੇ ਕੋਲ ਮਸ਼ੀਨਰੀ ਚਲੀ ਗਈ ਕਿੰਨੇ ਨਾਲ ਗਈ 20,000 ਨਾਲ ਡੈਬਿਟ ਕੀ ਕਰ ਦਾਂਗੇ ਪਲਕ ਅਕਾਊਂਟ ਬਾਕੀ ਇੱਥੇ ਵਾਊਚਰ ਨੰਬਰ ਥਰਡ ਡੇਟ ਠੀਕ ਹੈ ਸਿਗਨੇਚਰ ਅਥੋਰਾਈਜ਼ ਪਰਸਨ ਦੇ ਇੱਥੇ ਔਰ ਇੱਥੇ ਅਕਾਊਂਟੈਂਟ ਦੇ